ਅਸੀਂ ਸਿੱਧੇ ਸਾਦੇ ਲੋਕ ਹਾਂ, ਅਨਪੜ੍ਹ, ਸਾਨੂੰ ਬੜਾ ਹਿਸਾਬ ਕਿਤਾਬ ਨਹੀਂ ਆਉਂਦਾ, ਪਰ ਇਸ ਆੜ੍ਹਤੀਏ ਨੇ ਅਤੇ ਕਲੈਕਟਰ ਨੇ ਸਾਨੂੰ ਆਪਣੇ ਮਕੜ ਜਾਲ ਵਿੱਚ ਫਸਾਇਆ ਹੋਇਆ ਅਤੇ ਤੂੰ ਹੀ ਸਾਨੂੰ ਕੱਢ ਸਕਦਾ ਲੰਬੜਦਾਰਾ। ਮੈਂ ਸਮਝਾਉਂਦਾ ਲੰਬੜਦਾਰਾ, ਜੇ ਕਿਤੇ ਚੰਗੀ ਪੜ੍ਹੀ ਲਿਖੀ ਕੁੜੀ ਨਾਲ ਵਿਆਹ ਕਰਾ ਲਏ ਨਾ ਜਿਹੜਾ ਸਾਰਾ ਹਿਸਾਬ ਕਿਤਾਬ ਜਾਣਦੀ ਹੋਵੇ, ਤਾਂ ਫਿਰ ਉਹਦੇ ਆਉਂਦੀਆਂ ਹੀ ਨਾ ਪਿੰਡ ਵਾਲਿਆਂ ਦੀ ਜੂਨ ਸੁਧਰ ਜੂਗੀ। ਹਾਂ ਕਾਕਾ, ਕਿੰਨਾ ਪੜ੍ਹਿਆ ਲਿਖਿਆ ਤੂੰ? ਜੀ ਦੋ ਜਮਾਤਾਂ। ਦੋ? ਦੂਣੀ ਦਾ ਪੜਾ ਸੁਣਾ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਇਸ ਤੋਂ ਅੱਗੇ ਮਾਸਟਰ ਨੇ ਹੱਥ ਖੜੇ ਕਰਕੇ ਕੱਢਤਾ ਜਮਾਤੋਂ ਬਾਹਰ। ਲੈ ਵੀ ਭਤੀਜ, ਤੇਰੀ ਤੇ ਲੱਗ ਗਈ ਲਾਟਰੀ, ਬੀ ਏ ਪੜ੍ਹੀ ਲੰਬੜਦਾਰ ਨਹੀਂ ਮਿਲ ਗਈ। ਚਾਚਾ ਮੈਨੂੰ ਖੁਸ਼ੀ ਘੱਟ ਤੇ ਚਿੰਤਾ ਜ਼ਿਆਦਾ ਹੈ, ਇਹਦੀ ਅੰਗਰੇਜ਼ੀ ਅੱਗੇ ਮੇਰਾ ਕੀ ਬਣੂ, ਨਾ ਮੈਨੂੰ ਬਿਟਰ ਬਿਟਰ ਸਮਝ ਆਉਂਦੀ ਨਾ ਬੋਲਣੀ ਆਉਂਦੀ। ਓਏ ਜੇ ਬੰਦੂਕ ਕੋਲ ਹੋਵੇ ਨਾ ਤੇ ਨਿਸ਼ਾਨਾ ਲਾਉਣਾ ਵੀ ਆ ਜਾਂਦਾ ਹੌਲੀ ਹੌਲੀ। ਘਬਰਾ ਨਾ, ਤਗੜਾ ਹੋ ਕੇ ਲੰਬੜਦਾਰਨੀ ਦੀ ਅੰਗਰੇਜ਼ੀ ਦਾ ਸਾਹਮਣਾ ਕਰ। ਆ ਸੋਨੇ ਦੇ ਕੜੇ, ਗਿਫਟ ਤੁਹਾਡੇ ਲਈ। ਇੰਨੀ ਅੰਗਰੇਜ਼ੀ, ਦੋ ਦਾ ਪਹਾੜਾ ਤਾਂ ਤੁਹਾਡੇ ਤੋਂ ਚਾਰ ਤੋਂ ਅੱਗੇ ਪੜਿਆ ਨਹੀਂ ਗਿਆ। ਉਸ ਦਿਨ ਤਾਂ ਸਾਰਾ ਸਾਹਿਬ ਨੇ ਸੁਣ ਲਿਆ ਸੀ, ਅੱਜ ਤਾਂ ਮੈਂ ਇਧਰ ਉਧਰੋਂ ਇਕੱਠੀ ਕਰਕੇ ਲਿਆਇਆ। ਸਭ ਫਾਈਨ ਹੈ, ਤੁਹਾਨੂੰ ਵਿਆਹ ਦਾ ਸੱਦਾ ਆਇਆ। ਲੰਬੜਦਾਰਨੀ ਜੀ, ਤੁਸੀਂ ਤਾਂ ਕਿਹਾ ਸੀ ਵੀ ਸਾਡੇ ਘਰੇ ਵਿਆਹ ਰੱਖਿਆ, ਪਰ ਜਦੋਂ ਅਸੀਂ ਉੱਥੇ ਪਹੁੰਚੇ ਘੋੜੀਆਂ ਗਾਉਣ ਦੀ ਜਗ੍ਹਾ ਕੀਰਨੇ ਪਾਏ ਜਾ ਰਹੇ ਸੀ। ਲੰਬੜਦਾਰਨੀ ਜੀ, ਜਦੋਂ ਅਸੀਂ ਉੱਥੇ ਪਹੁੰਚੇ ਤਾਂ ਮੇਰੇ ਸਹੁਰਾ ਸਾਹਿਬ ਪੂਰੇ ਹੋ ਗਏ ਸੀ। ਚਿੱਠੀ ਵਿੱਚ ਤਾਂ ਵਿਆਹ ਦਾ ਹੀ ਜ਼ਿਕਰ ਕੀਤਾ ਸੀਗਾ, ਪਰ ਮੈਨੂੰ ਲੱਗਦਾ ਬਜ਼ੁਰਗ ਦੀ ਮੌਤ ਦਾ ਕਰਕੇ ਨਾ ਬਦਲ ਲਿਆ ਹੋਣਾ। ਅੱਛਾ, ਮੱਛਰ ਦੀ ਅੰਗਰੇਜ਼ੀ ਕੀ ਹੁੰਦੀ ਹੈ? ਕੁਝ ਨਹੀਂ। ਅੱਛਾ, ਇਹ ਬਾਲਿਆਂ ਦੀ ਅੰਗਰੇਜ਼ੀ ਕੀ ਹੁੰਦੀ ਹੈ? ਬਾਲਿਆਂ ਨੂੰ ਉਹ ਵਲੈਤ 'ਚ ਨਾ ਪੱਕੇ ਘਰ ਹੁੰਦੇ ਆ, ਇਸ ਲਈ ਉੱਥੇ ਬਾਲੇ ਹੁੰਦੇ ਹੀ ਨਹੀਂ, ਇਸ ਲਈ ਇਹਨੂੰ ਵੀ ਕੁਝ ਨਹੀਂ ਕਹਿੰਦੇ। ਤੂੰ ਕਿੰਨਾ ਪੜ੍ਹੀ ਹੈ ਦੱਸ ਦੇ ਮੈਨੂੰ। ਤੁਹਾਡੇ ਜਿੰਨਾ ਮੈਂ ਕਿੰਨਾ ਪੜ੍ਹਿਆ, ਮੈਂ ਕਿੰਨਾ ਪੜ੍ਹਿਆ। ਤੂੰ ਦੋ ਜਮਾਤਾਂ ਪੜ੍ਹੀ ਹੈ? ਹਾਂਜੀ, ਦੋ ਦਾ ਪਹਾੜਾ ਵੀ ਤੰਦਾ ਹੈ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਮਾਸਟਰ ਜੀ ਨੇ ਘੂਰੀ ਵੱਟੀ, ਆਪਾਂ ਝੋਲਾ ਚੁੱਕੇ ਸਕੂਲ ਤੋਂ ਫਰਾਰ। ਝੂਠੇ ਦੀ ਬੋਲਤੀ ਬੰਦਾ, ਲੰਬੜਦਾਰ ਤੇ ਲੰਬੜਦਾਰ ਨੀ, ਤੁਹਾਡੇ ਸਾਰਿਆਂ ਦਾ ਭਰੋਸਾ ਜਿੱਤ ਕੇ ਸਾਨੂੰ ਬਦਨਾਮ ਕਰਕੇ ਤੁਹਾਨੂੰ ਲੁੱਟਣ ਦੀ ਸਕੀਮ ਲਾਈ ਸੀ, ਫੜ ਲਈ। ਬਸ ਜਾਂਦੀ ਆ ਤੁਹਾਡੀ ਇੱਕ ਦੂਣੀ ਦੂਣੀ, ਉਹ ਇੱਕ ਦੂਣੀ ਦੂਣੀ ਤੇ ਦੋ ਦੂਣੀ ਚਾਰ, ਟੋਣਾ ਬੜਾ ਔਖਾ ਇਹ ਜ਼ਿੰਦਗੀ ਦਾ ਭਾਰ। ਇੱਕ ਦੂਣੀ ਦੂਣੀ ਤੇ ਦੋ ਦੂਣੀ ਚਾਰ, ਟੋਣਾ ਬੜਾ ਔਖਾ ਇਹ ਜ਼ਿੰਦਗੀ ਦਾ ਭਾਰ। ਮਾੜੀ ਨੂੰ ਜ਼ਿੰਦਗੀ ਢਾ ਲੈਂਦੀ ਏ, ਦੁਨੀਆ ਵੀ ਰੰਗ ਵਟਾ ਲੈਂਦੀ ਏ। ਜੋ ਤਕੜਾ ਹੋ ਕੇ ਰਹਿੰਦਾ ਹਰ ਮੁਸ਼ਕਿਲ ਦੇ ਨਾਲ ਖੈਂਦਾ, ਜੋ ਤਕੜਾ ਹੋ ਕੇ ਰਹਿੰਦਾ ਹਰ ਮੁਸ਼ਕਿਲ।